ਅੱਜ-ਕੱਲ੍ਹ ਅਸੀਂ ਦੇਖ ਰਹੇ ਕਿ ਕਾਫੀ refusals definitely ਆ ਰਹੇ ਨੇ and ਸਾਡੇ ਆਫਿਸ ਵਿੱਚ I don't know why but ਪਿਛਲੇ 2-3 ਹਫ਼ਤੇ ਦੇ ਵਿੱਚ ਕਾਫੀ spousal sponsorship refusals and ਜੋ ਬੰਦੇ overseas ਹੁਣ ਫਸ ਗਏ permanent residency obligation ਉਹ ਅਸੀਂ ਕਹਿੰਦੇ ਨੇ refusals ਆ ਰਹੇ ਨੇ ਜੇ ਤੁਹਾਨੂੰ I guess ਇਹ refusals ਵੀ ਮਿਲ ਰਹੇ ਨੇ sometimes you can resolve them without a hearing. ਕਹਿੰਦੇ wife got open spouse work permit only before 10 days of receiving the visa. She delivered her baby in UAE. So my 2 months old baby's visitor visa from India was refused on basic reasons. Not justified of purpose of visit and will not return after stay. ਕਹਿੰਦੇ ਇੱਕ ਐਪਲੀਕੈਂਟ ਦਾ 2 ਵਾਰ ਸਟੂਡੈਂਟ ਵੀਜ਼ਾ ਰਿਫਿਊਜ਼ ਹੋ ਗਿਆ ਹੋਵੇ for example ਤੇ then spousal visa ਤੇ ਵੀ cancel without prejudice ਆ ਗਿਆ ਹੋਵੇ ਤੇ because the spouse withdrew spousal visa due to mutual disagreement over a small issue, can that applicant try a visitor visa or is it risky? ਅੱਜ ਮੇਰੇ ਨਾਲ ਪ੍ਰੋਗਰਾਮ ਦੇ ਇਸ ਹਿੱਸੇ ਦੇ ਵਿੱਚ ਇਮੀਗ੍ਰੇਸ਼ਨ ਲਾਇਰ ਜਤਨ ਸ਼ੋਰੀ ਜੀ ਗੱਲਬਾਤ ਲਈ ਸ਼ਾਮਿਲ ਹੋਣਗੇ ਉਹ ਸਟੂਡੀਓ ਦੇ ਵਿੱਚ ਆ ਚੁੱਕੇ ਨੇ ਉਹਨਾਂ ਦਾ ਸਵਾਗਤ ਕਰਦੇ ਹਾਂ ਜਤਨ ਜੀ ਗੁੱਡ ਮਾਰਨਿੰਗ ਸਰ ਵੈਲਕਮ ਬੈਕ ਫਰੋਮ ਇੰਡੀਆ ਥੈਂਕ ਯੂ ਵੈਰੀ ਮਚ ਮੈਂ ਅੱਜ ਐਕਚੁਅਲੀ ਪੇਰੈਂਟਸ ਗ੍ਰੈਂਡ ਪੇਰੈਂਟਸ ਦੇ ਟੌਪਿਕ ਦੇ ਉੱਤੇ ਜ਼ਿਆਦਾ ਗੱਲ ਕਰਨੀ ਚਾਹੁੰਦਾ ਜਿਹੜਾ ਇਸ ਵੇਲੇ ਹੁਣ ਲੋੜ ਹੈ ਰਾਦਰ ਆਪਾਂ ਕਹਿੰਦੇ ਡਿਸਪਿਊਟ ਹੈ ਰੌਲਾ ਹੈ ਜਿਹੜਾ ਇਹਦੇ 'ਚ ਜਿਹੜੀਆਂ ਐਪਲੀਕੇਸ਼ਨਸ ਆਲਰੇਡੀ ਲੋਕਾਂ ਦੀਆਂ ਲੱਗੀਆਂ ਹੋਈਆਂ ਨੇ ਭਾਵੇਂ PR ਦੇ ਲਈ ਜਾਂ ਸਟੂਡੈਂਟਸ ਦੇ ਲਈ ਜਾਂ ਸਿਟੀਜ਼ਨਸ਼ਿਪ ਦੇ ਲਈ ਐਨੀਥਿੰਗ ਉਹ ਕਿਸ ਤਰ੍ਹਾਂ ਦਾ ਤੁਸੀਂ ਉਹਨਾਂ ਦੇ ਉੱਤੇ ਅਸਰ ਪੈਂਦਾ ਦੇਖਦੇ ਹੋ ਮੋਸਟ ਆਫ ਥੀਸ ਆਰ ਡਿਟਰਮਿਨਡ ਬਾਈ ਗਵਰਨਮੈਂਟ ਜੋ ਪ੍ਰਾਇਮਰੀ ਪਾਥਵੇਜ਼ ਹੁੰਦੇ ਨੇ ਇਹ ਸਰਕਾਰ ਦਾ ਓਬਵੀਅਸਲੀ ਜ਼ਿੰਮੇਵਾਰੀ ਹੁੰਦੀ ਹੈ ਉਹ ਸੈੱਟ ਕਰਦੇ ਨੇ ਇਹ ਗੱਲਾਂ ਜੋ ਗ੍ਰੈਂਡ ਪੇਰੈਂਟ ਦਾ ਨਾ ਹੋਇਆ ਸੀ ਆਫ ਕੋਰਸ ਅੱਜ ਤੱਕ ਤਾਂ ਖਬਰ ਹੁਣ ਪਹੁੰਚ ਗਿਆ ਕਮਿਊਨਿਟੀ ਦੇ ਵਿੱਚ ਕਿ ਇਹ ਪ੍ਰੋਗਰਾਮ ਉਹਨਾਂ ਨੇ 1-2 ਹਫ਼ਤੇ ਪਹਿਲੇ ਖੁਲਵਾਇਆ ਸੀ ਐਂਡ October 10th ਬੇਸਿਕਲੀ ਇਹ ਈਮੇਲਸ ਜੋ ਹੈਗੇ ਨੇ ਭੇਜਾਂਗੇ ਇੱਥੇ ਗੱਲ ਸ਼ੁਰੂ ਹੋ ਗਈ ਐਂਡ ਬੇਸਿਕਲੀ 2 ਹਫ਼ਤੇ ਦੇ ਵਿੱਚ approximately 24,000 invitations ਸਰਕਾਰ ਕੋਸ਼ਿਸ਼ ਕਰ ਰਹੀ ਹੈ ਭੇਜਣ ਵਾਸਤੇ ਬਟ at the end of the day only 15,000 ਮਤਲਬ 15,000 applications ਉਹ accept ਕਰਨ ਨੂੰ ਤਿਆਰ ਹੈਗੇ ਨੇ which is very interesting ਕਿਉਂਕਿ ਇਹ ਜੋ ਖਬਰ ਸਾਨੂੰ ਮਿਲਿਆ ਸੀ I think ਇਹਦਾ ਹੁਣ ਗੱਲ ਇਹ ਬਣਦੀ ਹੈ ਕਿ ਸਰਕਾਰ ਦੀ ਸੋਚ ਵੀ ਇਹ ਹੈਗੀ ਕਿ ਜੋ total applications ਜਾਂ invitations ਉਹ ਭੇਜਾਂਗੇ ਉਹ total ਦੇ ਵਿੱਚ ਸ਼ਾਇਦ only 15,000 ਉਹ expect ਕਰ ਰਹੇ ਨੇ ਕਿ 15,000 ਬੰਦੇ actually ਅੱਜ ਵੀ qualify ਕਰਦੇ ਨੇ ਕਿਉਂਕਿ ਨੈਚੁਰਲੀ ਇਹ ਜੋ ਐਪਲੀਕੈਂਟਸ ਹੈਗੇ ਨੇ ਉਹ 2020 ਦੇ ਵਿੱਚ ਨਾਂ ਲਾਇਆ ਸੀ ਹੁਣ ਪਤਾ ਨਹੀਂ ਕਿ ਜੇ 3 ਸਾਲ ਬਾਅਦ ਮਤਲਬ ਦਿਸ ਈਅਰ ਉਹ ਸੇਮ ਜੋ ਕੈਂਡੀਡੇਟਸ ਹੈਗੇ ਨੇ ਅੱਜ ਵੀ ਕੁਆਲੀਫਾਈ ਕਰਦੇ ਨੇ ਜਾਂ ਨਹੀਂ ਓਕੇ ਜਿਹੜੀਆਂ ਗਵਰਨਮੈਂਟ ਵਾਲੀਆਂ ਤੁਸੀਂ ਜਿੱਦਾਂ ਗੱਲਾਂ ਦੱਸੀਆਂ ਹੁਣ ਜਿਵੇਂ ਪੇਰੈਂਟਸ ਗ੍ਰੈਂਡ ਪੇਰੈਂਟਸ ਦੀ ਐਪਲੀਕੇਸ਼ਨਸ ਦੀ ਗੱਲ ਕਰੀਏ ਜਿੱਦਾਂ ਦੋਨੋਂ ਕੰਟਰੀਜ਼ ਜਿਹੜੀਆਂ ਨੇ ਉਹ ਕਹਿੰਦੇ ਅਸੀਂ ਸਟਾਫ ਘਟਾ ਰਹੇ ਹਾਂ ਤੇ ਉਹ ਸਟਾਫ ਘਟਾਉਣ ਦੇ ਨਾਲ ਵੀ ਫਿਰ ਇਹਨਾਂ ਐਪਲੀਕੇਸ਼ਨਸ ਦੇ ਉੱਤੇ ਫਰਕ ਪਊਗਾ ਪ੍ਰੋਸੈਸਿੰਗ ਐਬਸੋਲੂਟਲੀ ਇੱਕ ਪਾਸੇ ਇੱਕ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਗੱਲ ਚੱਲ ਰਹੀ ਹੈ ਐਂਡ ਆਈ ਥਿੰਕ and it's not just Canada right USA UK Australia ਹਰ ਦੇਸ਼ ਦੇ ਵਿੱਚ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਗੱਲ ਹੁਣ ਸ਼ੁਰੂ ਹੋ ਰਹੀ ਹੈ ਕਿ ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਇਹ ਪ੍ਰੋਸੈਸਿੰਗ ਟਾਈਮ ਕਿੱਦਾਂ ਥੋੜ੍ਹਾ ਜਿਹਾ ਛੇਤੀ ਕਰਵਾ ਸਕਦੇ ਹਾਂ ਹਾਂਜੀ ਐਂਡ ਔਨ ਪੇਪਰ ਇਟ ਸ਼ੁਡ ਵਰਕ ਬਟ ਜੋ ਰਿਐਲਿਟੀ ਹੈਗੀ ਆ ਅਸੀਂ ਹੁਣ ਅੱਜ ਦੇਖ ਰਹੇ ਇਹ ਫਿਰ ਵੀ ਐਕਸਟਰਾ ਡਿਲੇਜ਼ ਹੁਣ ਬਣਾ ਰਹੇ ਨੇ ਸਿਸਟਮ ਦੇ ਵਿੱਚ ਕਿਉਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਇੰਨਾ ਮਤਲਬ ਓਵਰਸਾਈਟ ਅਸੀਂ ਕਹਿੰਦੇ ਨੇ ਹੁੰਦਾ ਨਹੀਂ ਐਂਡ ਕੀ ਹੁੰਦਾ ਕਿ ਜਦੋਂ ਇਹ ਰੋਂਗ ਡਿਸੀਜਨਸ ਅਸੀਂ ਲਾਈਕ ਜੋ ਫੈਸਲੇ ਆਉਂਦੇ ਨੇ ਕਦੋਂ ਕਦੋਂ ਉਹ ਗਲਤ ਫੈਸਲੇ ਵੀ ਹੁੰਦੇ ਨੇ ਐਂਡ ਫਿਰ ਅਪੀਲ ਦੇ ਗੱਲਾਂ ਸ਼ੁਰੂ ਹੁੰਦੇ ਨੇ ਲਿਟੀਗੇਸ਼ਨ ਦੇ ਗੱਲਾਂ ਸ਼ੁਰੂ ਹੁੰਦੇ ਨੇ ਸੋ ਆਪਣੀ ਕਮਿਊਨਿਟੀ ਲਾਈਕ ਇਮੀਗ੍ਰੇਸ਼ਨ ਲਾਇਰ ਜੋ ਆਪਣਾ ਕਮਿਊਨਿਟੀ ਹੈਗੀ ਆ ਜੋ ਵਕੀਲਾਂ ਦੀ ਕਮਿਊਨਿਟੀ ਹੈਗੀ ਆ ਦੇਖ ਰਹੇ ਨੇ ਕਿ ਇਹ ਕਿੱਦਾਂ ਹੁਣ ਡਿਵੈਲਪ ਹੋਗਾ ਇਹ ਸਾਰੀ ਗੱਲਾਂ ਸੋ AI is one part of the puzzle okay but on the other end of course ਜੋ ਜਿੱਥੇ ਅਸੀਂ AI ਦੇ ਨਾਲ ਕੰਮ ਥੋੜ੍ਹਾ ਜਿਹਾ ਛੇਤੀ ਕਰਵਾਉਂਦੇ ਨੇ ਨਾਲ ਇੱਕ ਐਕਚੁਅਲ ਹਿਊਮਨ ਬੀਇੰਗ ਹੋਣਾ ਚਾਹੀਦਾ ਜੋ ਇਹ AI ਦਾ ਫੈਸਲੇ ਰਿਵਿਊ ਕਰ ਰਹੇ ਨੇ and so that will add more time naturally and ਉਹਦਾ ਜ਼ਰੂਰੀ ਆ but if you're cutting staff then ultimately that will slow down the process ਸਾਡੇ ਆਫਿਸ ਵਿੱਚ ਅੱਜ ਵੀ like 2021 ਦਾ ਫਾਈਲਸ ਹੈਗੇ ਨੇ ਜਿਹਦੇ ਵਿੱਚ ਸਾਨੂੰ ਹਜੇ ਤੱਕ ਫਾਈਲ ਨੰਬਰਸ ਵੀ ਨਹੀਂ ਆਏ right
And so point A hai ke it will like this parent grandparent program will continue to be delayed. Haje bhi bahut vaddi backlog chal rahi hai. It's a tough position at the end of the day to think that eh sare jo applications and aj ya next week ya 2 hafte de vich jo processing de vich avange ke oh bhi gallan sheti khatam ho jaange. ਹੁਣ ਇਹ ਪੇਰੈਂਟਸ ਗ੍ਰੈਂਡ ਪੇਰੈਂਟਸ ਜਿਹੜਾ ਪ੍ਰੋਗਰਾਮ ਹੈ ਜਤਨ ਇਹ ਬੇਸਿਕਲੀ ਤਾਂ ਇਟਸ ਨਾਟ ਓਨਲੀ ਸਪੈਸੀਫਿਕਲੀ ਮੇਰੇ ਖਿਆਲ ਇੰਡੀਆ ਸੈਂਟਰਡ ਨਾ ਇਹ ਤਾਂ ਪੂਰੇ ਵਰਲਡ ਵਾਸਤੇ ਹੀ ਲੈ ਕੇ ਚੱਲਦੇ ਆ ਨਾ ਜਿਹੜੇ ਕੰਟਰੀਜ਼ ਦੇ ਲੋਕ ਇੱਥੇ ਆਉਂਦੇ ਆ Basically India's the primary provider of immigration, let's be honest. Those are by the which ek report ਆਇਆ ਸੀ ਸਰਕਾਰ ਤੋਂ and it's a permanent it's about permanent residency, right? Where are people coming from? How many people are coming? And India is at 30%, right? matlab ਇਹਦਾ ਮਤਲਬ ਹੈ ਕਿ in 2022 approximately 30% ਜੋ ਇੱਥੇ ਕੈਨੇਡਾ ਵਿੱਚ permanent residency landings ਹੋਏ ਸੀ ਉਹ ਇੰਡੀਆ ਤੋਂ ਆਇਆ ਸੀ. And who was next? It was China. One of the numbers ਹੈਗੇ 8%. ਓਏ ਸ਼ਾਬਾਸ਼. ਇੰਨਾ ਵੱਡੀ ਗੈਪ ਹੈਗੀ ਆ, right? So predominantly ਮੇਰਾ ਹੁਣ ਇੱਕ ਆਰਟੀਕਲ ਵੀ ਆਇਆ ਸੀ CBC ਦੇ ਵਿੱਚ ਜੋ ਕੱਲ ਉਹਨਾਂ ਨੇ ਪਬਲਿਸ਼ ਕੀਤਾ ਸੀ ਐਂਡ ਉਹਦੇ ਵਿੱਚ not just my interview but ਕਾਫੀ ਜੋ ਮਤਲਬ applicants ਹੈਗੇ ਨੇ ਉਹਨਾਂ ਨਾਲ ਵੀ ਇੰਟਰਵਿਊ ਹੋਇਆ ਸੀ and every single one was South Asian, right? And so of course ਸਾਡੀ community ਵਿੱਚ ਇਹ ਬਹੁਤ ਵੱਡੀ ਗੱਲ ਹੁੰਦੀ ਹੈ even if you speak from like a cultural perspective, right? ਸਾਡੇ ਹੁਣ ਜੋ values ਹੁੰਦੇ ਨੇ family values ਹੁੰਦੇ ਨੇ it's not just that we want to bring our parents and we want them to have a health care. It's way bigger than that for us, right? So ਸਾਡੇ community ਦੇ ਵਿੱਚ for sure parent grandparent program ਇੱਕ ਬਹੁਤ ਵੱਡੀ ਚੀਜ਼ ਹੁੰਦੀ ਆ ਜਿਹਦੇ ਨਾਲ ਅਸੀਂ ਆਪਣੇ ਜੋ ਕਹਿ ਸਕਦੇ ਫਰਜ਼ ਹੁੰਦੀ ਆ ਜੋ ਆਪਣਾ values ਹੁੰਦੇ ਨੇ ਅਸੀਂ ਪੂਰੀ ਮਤਲਬ fulfillment ਅਸੀਂ ਕਰ ਸਕਦੇ ਨੇ. So it's bigger than just a program. It's about culture and values. ਪਰ ਇਹਦੇ 'ਚ ਵੀ ਤਾਂ ਹੁਣ ਬਹੁਤ ਜ਼ਿਆਦਾ ਪੀਪਲ ਆਰ ਮੈਂ ਤਾਂ ਕਹੂੰਗਾ ਰਾਦਰ ਅਨਹੈਪੀ ਜੋ ਇੱਕ ਇਹਦੇ 'ਚ ਬੈਂਚਮਾਰਕ ਰੱਖਿਆ ਗਿਆ ਕਿਉਂਕਿ ਇੱਕ ਤਾਂ ਆਲਰੇਡੀ ਇਹ ਕਾਫੀ ਦੇਰ ਬਾਅਦ ਇਹ ਪ੍ਰੋਗਰਾਮ ਹੁਣ ਆ ਰਿਹਾ ਤੇ ਉਤੋਂ ਦਾ ਬੈਂਚਮਾਰਕ ਤੋਂ ਵੀ ਆਈ ਬਿਲੀਵ ਪੀਪਲ ਆਰ ਨਾਟ ਸੈਟਿਸਫਾਈਡ ਵਿਦ ਦੈਟ. No, I agree. I mean, ਜੇ ਤੁਸੀਂ ਕਹਿ ਰਹੇ ਨੇ ਕਿ ਹੁਣ 2020 ਦੇ ਵਿੱਚ ਮਤਲਬ ਲਾਸਟ ਟਾਈਮ ਜਦੋਂ ਉਹਨੇ ਪ੍ਰੋਪਰਲੀ ਇਹ ਪੋਰਟਲ ਖੁਲਵਾਇਆ ਸੀ ਉਹ 2020 ਦੇ ਵਿੱਚ ਸੀ. ਹਾਂਜੀ absolutely and issue ਇਹ ਵੀ ਹੈ ਕਿ ਕਿਉਂਕਿ ਨੰਬਰ 1 ਜੋ ਅਸੈਸਮੈਂਟ ਹੁੰਦੀ ਹੈ ਉਹ 3 ਸਾਲ ਦਾ ਇਨਕਮ ਦਾ ਹੁੰਦੀ ਹੈ ਇੱਥੇ ਬੇਸਿਕਲੀ ਗੱਲ ਸ਼ੁਰੂ ਹੁੰਦੀ ਹੈ ਜੋ ਸਪਾਂਸਰਸ ਹੁੰਦੇ ਨੇ and ਕਾਫੀ ਲੋਕ I'm sure 2020 ਦੇ ਵਿੱਚ ਬਸ ਨਾ ਲਗਾਇਆ ਸੀ for the sake of putting their name in. ਸੋਚਿਆ ਸੀ ਕਿ ਬਾਅਦ ਚ ਅਸੀਂ ਦੇਖਾਂਗੇ ਕੀ ਹੋਗਾ, right? So ਕਾਫੀ ਇਹ ਜੋ ਇਨਕਮ ਦਾ ਬੈਂਚਮਾਰਕ ਹੁੰਦੀ ਆ ਅਸੀਂ ਇਹ ਵੀ ਸੁਣਿਆ ਸੀ I don't know, I can't say 100% but ਅਸੀਂ ਇਹ ਗੱਲ ਵੀ ਸੁਣਿਆ ਸੀ ਕਿ ਸ਼ਾਇਦ ਇਸ 2023 ਦਾ ਜੋ ਹੁਣ processing ਹੋਗਾ ਕਿ ਸ਼ਾਇਦ ਉਹ ਪੂਰੀ 3 ਸਾਲ ਜੋ 2020 ਦੇ ਵਿੱਚ ਇਨਕਮ ਸੀ ਉਹ ਨਹੀਂ ਦੇਖਾਂਗੇ ਹੁਣ ਅੱਜ ਤੋਂ ਪਿੱਛੇ ਜਾਵਾਂਗੇ and so ਸ਼ਾਇਦ ਇੱਥੇ ਵੀ it's like an added advantage, right? ਸਾਡੇ ਆਫਿਸ ਵਿੱਚ ਕੀ ਹੋਇਆ ਸੀ over the last like 2 years I'd say ਕਾਫੀ ਹੁਣ humanitarian and compassionate applications ਦੇ requests ਆ ਰਹੇ ਨੇ. ਅੱਛਾ ਮਤਲਬ ਲੋਕ ਪੁੱਛ ਰਹੇ ਨੇ ਕਿ ਜੇ ਅਸੀਂ humanitarian and compassionate application ਲਗਾ ਸਕਦੇ ਨੇ. You can imagine ਕਿ ਕੋਵਿਡ ਦੇ ਵਿੱਚ ਕਾਫੀ families ਦੇ ਵਿੱਚ unfortunately deaths ਹੋਏ ਸੀ, right? Many people lost one parent. ਮੇਰੇ ਇੱਕ client ਹੈਗੇ ਨੇ ਜੋ 3 ਦਿਨਾਂ ਵਿੱਚ ਦੋਨੋਂ ਮੰਮੀ ਡੈਡੀ ਹੁਣ ਦਾ ਡੈਥ ਹੋਇਆ ਸੀ and ਉਹ ਵਾਪਸ ਵੀ ਨਹੀਂ ਜਾ ਸਕਦੇ ਸੀ, right? And even today he has not stepped foot back because of travel restrictions and ਹੁਣ ਅੱਜ ਅਸੀਂ ਹਾਲਤ ਤਾਂ ਜਾਣਦੇ ਨੇ so that's another added issue but we don't need to talk about that. Overall, right, humanitarian compassionate ਹੁਣ ਇਹ ਸਟ੍ਰੀਮ ਲੋਕ ਦੇਖ ਰਹੇ ਨੇ ਕਿ ਸ਼ਾਇਦ ਇੱਥੇ ਕੋਈ ਰਸਤਾ ਹੈਗਾ issue ਇਹ ਹੈਗੀ ਕਿ ਇੱਕ ਪਾਸੇ sure ਕੋਈ ਲੋਕ ਹੈਗੇ ਨੇ ਜੋ humanitarian compassionate ਦੇ ਵਿੱਚ ਸ਼ਾਇਦ ਕੁਆਲੀਫਾਈ ਕਰਦੇ ਨੇ chances ਤਾਂ ਜ਼ਰੂਰ ਹੈਗੇ ਨੇ but then there's a lot of people who do not qualify and ਫਿਰ ਵੀ ਉਹ chance ਲੈ ਰਹੇ ਨੇ but ਇਹ ਜਾਣਦੇ ਨੇ ਕਿ ਜਦੋਂ ਤੁਸੀਂ humanitarian file ਲਾਉਂਦੇ ਨੇ ਕਿਸੇ ਜੋ ਵੀ temporary resident ਹੁੰਦੇ ਨੇ ਜਦੋਂ ਵੀ ਉਹ humanitarian file ਲਾਉਂਦੇ ਨੇ ਤੁਸੀਂ ਆਪਣੇ file ਦੇ ਵਿੱਚ ਹੁਣ ਇੱਕ basically ਨਿਸ਼ਾਨ ਲਗਾ ਰਹੇ ਨੇ and if you are refused ਫਿਰ ਜੇ ਤੁਸੀਂ ਬਾਅਦ ਚ ਸੁਪਰ ਵੀਜ਼ਾ ਇਹ ਜੋ ਵੀ ਗੱਲ ਹੈ ਤੁਸੀਂ ਐਕਸਪਲੋਰ ਕਰਨਾ ਚਾਹੁੰਦੇ ਨੇ ਉਹ ਫਿਰ ਇੱਕ ਹੋਰ ਇਸ਼ੂ ਬਣੂਗੀ. So and on top of that humanitarian ਜੋ ਸਟ੍ਰੀਮ ਹੁੰਦੀ ਹੈ ਇਹ ਬਹੁਤ ਕਲੀਅਰ ਨਹੀਂ ਹੈ.
ਓਕੇ ਉਹਦੇ ਵਿੱਚ ਜੋ ਆਫਿਸਰਸ ਹੁੰਦੇ ਨੇ ਇਮੀਗ੍ਰੇਸ਼ਨ ਆਫਿਸਰਸ ਉਹਨਾਂ ਦੇ ਕੋਲ ਬਹੁਤ ਮਤਲਬ ਜਗ੍ਹਾ ਹੈਗੀ ਹੈ ਜਿੱਥੇ ਉਹ ਕੋਈ ਵੀ ਫੈਸਲਾ ਬਣਾ ਸਕਦੇ ਨੇ ਉਹ ਅੱਛਾ It's not like parent grandparent. If you meet the income, if you meet the requirements of admissibility, done. It's that simple. Parameters are set. Parameters are set, exactly. Economic, right? Express entry. It's very black and white. But up in the humanitarian system, so it's a very risky application. We probably put in like between 8 to 10 applications in the last 2 years. But we've had, like 20, 30, 40 requests. At the same time. And as बहुत सारे लोग ने कहते हैं ਤੁਸੀਂ ना explore करो. Focus on super visa for now. Unfortunately, ਹੁਣ ਸਰਕਾਰ ਇਹ ਕਹਿ ਰਹੇ ਨੇ ਕਿ they're not ready to take in new people just yet. ਕੁਐਸਚਨ ਵੀ ਆਇਆ ਸਾਡੇ ਕੋਲ ਹਰਵਿੰਦਰ ਜੀ ਦਾ ਉਹ ਕਹਿੰਦੇ ਕਿ ਉਹਨਾਂ ਦੇ ਪੇਰੈਂਟਸ ਜਿਹੜੇ ਆ ਉਹ ਉਹਨਾਂ ਦੇ ਸੁਪਰ ਵੀਜ਼ਾ ਨੂੰ more than 3 months ਹੋ ਗਏ ਪਰ ਰਿਸਪੌਂਸ ਉਹਨਾਂ ਵਾਸਤੇ ਕੋਈ ਨਹੀਂ ਆਇਆ ਉਹ ਕਹਿੰਦੇ ਵੀ ਕੀ ਕਰੀਏ ਇਹਦੇ ਲਈ Actually, interestingly, I'm obviously India ਤੋਂ ਇਹ file ਤੁਸੀਂ ਬਣਵਾਇਆ ਸੀ but in ਜੋ processing time ਹੈਗੀ ਹੈ I think when I saw a couple of weeks ago almost 6 ਮਹੀਨੇ ਦਾ time ਲੱਗ ਰਿਹਾ super visa ਲਈ exactly but ਜੋ visitor visas ਹੈਗੇ ਨੇ ਉਹ 1 ਮਹੀਨੇ ਵਿੱਚ ਫੈਸਲੇ ਆ ਰਹੇ ਨੇ but that being said ਜੇ ਤੁਹਾਡੇ ਕੋਲ ਸੁਪਰ ਵੀਜ਼ਾ ਦਾ ਆਪਸ਼ਨ ਹੈਗੀ ਹੈ ਤੁਸੀਂ ਕੁਆਲੀਫਾਈ ਕਰਦੇ ਨੇ ਤੁਸੀਂ ਉਹੀ ਰਾਸਤੇ ਨਾਲ ਵੀਜ਼ਾ ਬਣਵਾਓ ਇਟਸ ਦ ਬੈਸਟ ਵੇ ਇਨ ਮਾਈ ਓਪੀਨੀਅਨ ਵੀ ਜੇ ਕੁਆਲੀਫਾਈ ਤੁਸੀਂ ਸੁਪਰ ਵੀਜ਼ਾ ਲਈ ਕਰਦੇ ਆ ਡੋਂਟ ਗੋ ਫॉर ਅ ਵਿਜ਼ਿਟਰ ਵੀਜ਼ਾ ਗੋ ਫॉर ਸੁਪਰ ਵੀਜ਼ਾ ਓਨਲੀ ਐਗਜ਼ੈਕਟਲੀ ਠੀਕ ਹੈ ਤਾਂ ਵੇਟ ਜਿਹੜੀ ਉਹ 6 ਮਹੀਨਿਆਂ ਦਾ ਟਾਈਮ ਲੱਗ ਰਿਹਾ ਇਹਦੇ ਚ ਲੱਗ ਸਕਦਾ I honestly haven't looked today okay but ਅਸੀਂ 2-3 ਹਫ਼ਤੇ ਪਹਿਲੇ ਇਹ ਗੱਲ ਕੀਤਾ ਸੀ ਤੇ ਜੇ ਹੁਣ ਸਿਟੀਜ਼ਨਸ਼ਿਪ ਕਿਸੇ ਨੇ ਲੈਣੀ ਹੈ ਅੱਜ ਦੀ ਡੇਟ ਦੇ ਵਿੱਚ ਉਹਦਾ ਪ੍ਰੋਸੈਸਿੰਗ ਟਾਈਮ ਕਿੰਨਾ ਕਿਆ ਇਹ ਵੀ ਇਹ ਕੁਐਸਚਨ ਆਇਆ ਤੇ ਕੀ ਜੇ ਤੁਸੀਂ ਸਿਟੀਜ਼ਨਸ਼ਿਪ ਲੈਣੀ ਆ ਡੂ ਯੂ ਨੀਡ ਟੂ ਹੈਵ ਅ ਵੈਲਿਡ ਆਇਲਸ ਐਗਜ਼ਾਮ ਔਰ ਈਵਨ ਯੂ ਕੈਨ ਯੂਜ਼ ਦਾ ਆਇਲਸ ਵਿਚ ਯੂ ਪਾਸਡ ਡਿਊਰਿੰਗ ਫਾਈਲਿੰਗ ਯੂਰ PR No, you need a new one unless I mean no it wouldn't be but generally speaking ਇੱਕ ਨਵਾਂ IELTS exam ਤਾਂ ਜ਼ਰੂਰੀ ਹੋਗੀ citizenship to and generally speaking ਉਹਦਾ ਜੋ time processing ਹੈਗੀ ਅਸੀਂ ਅੱਜ ਵੀ ਨਵੇਂ clients ਨੂੰ ਕਹਿ ਰਹੇ ਨੇ ਕਿ ਤੁਸੀਂ 1.5 ਸਾਲ ਦਾ time ਦਾ ਵੇਟ ਤੁਸੀਂ ਤਿਆਰ ਕਰੋ ਅੱਛਾ ਛੇਤੀ ਹੋ ਸਕਦਾ ਸ਼ਾਇਦ but ਫਿਰ ਵੀ just mentally ਤੁਸੀਂ ਤਿਆਰ ਹੋ ਜਾਓ ਕਿ 1.5 ਸਾਲ ਲੱਗ ਸਕਦੇ ਆ but yeah ਨਵਾਂ English exam ਤਾਂ definitely ਜ਼ਰੂਰੀ ਆ unless ਤੁਸੀਂ senior citizen ਹੈਗੇ ਨੇ ਉਹ ਕਹਿੰਦੇ ਨੇ 55 plus ਸਿਸਟਮ ਦੇ ਵਿੱਚ ਨਵਦੀਪ ਜੀ ਦਾ ਇੱਕ ਮੈਸੇਜ ਆ ਕਹਿੰਦੇ ਇੱਕ ਐਪਲੀਕੈਂਟ ਦਾ 2 ਵਾਰ ਸਟੂਡੈਂਟ ਵੀਜ਼ਾ ਰਿਫਿਊਜ਼ ਹੋ ਗਿਆ ਹੋਵੇ ਫॉर ਐਗਜ਼ਾਮਪਲ ਤੇ ਦੈਨ ਸਪਾਊਜ਼ਲ ਵੀਜ਼ਾ ਤੇ ਵੀ ਕੈਂਸਲ ਵਿਦਆਊਟ ਪ੍ਰੈਜੁਡਿਸ ਆ ਗਿਆ ਹੋਵੇ ਤੇ ਬਿਕਾਜ਼ ਸਪਾਊਸ ਵਿਡਡਰੂ ਸਪਾਊਜ਼ਲ ਵੀਜ਼ਾ ਡਿਊ ਟੂ ਮਿਊਚੁਅਲ ਡਿਸਐਗਰੀਮੈਂਟ ਓਵਰ ਅ ਸਮਾਲ ਇਸ਼ੂ ਕੈਨ ਦੈਟ ਐਪਲੀਕੈਂਟ ਟਰਾਈ ਅ ਵਿਜ਼ਿਟਰ ਵੀਜ਼ਾ ਔਰ ਇਜ਼ ਇਟ ਰਿਸਕੀ Anyone can try a visitor visa at any time. I guess ਤੁਸੀਂ ਇਹ ਪੁੱਛਣੇ ਕਿ ਇਹ ਜੋ ਪਿੱਛੇ ਹਿਸਟਰੀ ਹੈਗੀ ਹੈ ਫਾਈਲ ਦੇ ਵਿੱਚ ਉਹਦਾ ਕੀ ਅਸਰ ਬਣ ਸਕਦਾ ਹੈ ਇੱਕ ਨਵਾਂ ਫਾਈਲ ਦੇ ਵਿੱਚ and definitely ਇਹ ਜੋ ਹਿਸਟਰੀ ਹੈਗੀ ਹੈ ਜੋ ਇਮੀਗ੍ਰੇਸ਼ਨ ਆਫਿਸਰਸ ਹੁੰਦੇ ਨੇ ਉਹ ਕੰਸੀਡਰ ਕਰਾਂਗੇ so it's not that can they or can they not ਤੇ ਕੋਈ ਵੀ ਕਦੋਂ ਵੀ ਵੀਜ਼ਾ ਐਪਲੀਕੇਸ਼ਨ ਲਗਾ ਸਕਦੇ ਨੇ it's just a matter of strategy right so ਜਦੋਂ ਤੁਸੀਂ ਕੋਈ ਵਿਜ਼ਿਟਰ ਵੀਜ਼ਾ ਜਾਂ ਜੋ ਵੀ ਇਹ ਹੈਗੇ ਨੇ ਰਿਸ਼ਤੇਦਾਰੀ ਤੁਹਾਡੇ ਰਿਸ਼ਤੇਦਾਰੀ ਹੈਗੇ ਨੇ ਉਹ ਵਿਜ਼ਿਟਰ ਵੀਜ਼ਾ ਐਕਸਪਲੋਰ ਕਰਨਾ ਚਾਹੁੰਦੇ ਨੇ ਆਈ ਸੁਜੈਸਟ ਕਿ ਤੁਸੀਂ ਅੰਦਰ ਆਓ ਆਫਿਸ ਦੇ ਵਿੱਚ ਅਸੀਂ ਗੱਲ ਕਰ ਸਕਦੇ ਨੇ ਕਿਉਂਕਿ this is a very specific situation but ਤੁਸੀਂ ਲਾ ਸਕਦੇ ਨੇ that's not a problem the ties ਇੱਥੇ strong ਹੋਣ ਤਾਂ obviously I mean ties but it shows intention right see ਹੁਣ study permit ਕੀਤਾ ਸੀ ਫਿਰ spousal visa ਕੀਤਾ ਸੀ ਹੁਣ ਤੁਸੀਂ visitor visa ਕਰ ਰਹੇ ਨੇ ਕਿ obviously immigration ਸੋਚਣਗੇ ਕਿ ਯਾਰ ਇਹ ਕੌਣ ਹੈਗੇ ਨੇ intentions ਕੀ ਹੈਗੇ ਜ਼ਿਆਦਾ ਦਿਲ ਕਰ ਰਿਹਾ ਕੈਨੇਡਾ ਆਉਣ ਨੂੰ ਮੇਰੇ ਆਫਿਸ ਦੇ ਵਿੱਚ ਇੱਕ ਵਾਰੀ ਅਸੀਂ ਅਪੀਲ ਕੀਤਾ ਸੀ ਅਸੀਂ ਜਿੱਤੇ ਵੀ ਸੀ but ਉਹ ਅਪੀਲ ਦੇ ਵਿੱਚ simple like it's a long story but basically simple ਗੱਲ ਇਹ ਹੈਗੀ ਕਿ ਜੋ applicant ਹੈਗੇ ਸੀ ਉਹਨੇ 9 ਵਾਰ ਵਿਜ਼ਿਟਰ ਵੀਜ਼ਾ ਫਾਈਲ ਲਗਾਇਆ ਸੀ ਕੈਨੇਡਾ ਦੇ ਵਿੱਚ ਹਰ ਵਾਰ ਰਿਫਿਊਜ਼ਲ ਮਿਲਿਆ ਸੀ ਫਿਰ ਇਵੈਂਚੁਅਲੀ ਜਦੋਂ ਵਿਆਹ ਕੀਤਾ ਸੀ ਆਬਵੀਅਸਲੀ ਇਹ ਵੀਜ਼ਾ ਆਫਿਸਰ ਨੇ ਦੇਖਿਆ ਸੀ ਸਪਾਊਸਲ ਸਪਾਂਸਰਸ਼ਿਪ ਦੇ ਵਿੱਚ ਬਿਕਾਜ਼ ਆਫ ਇਸ਼ੂ ਸੁਪਰ ਵੀਜ਼ਾ ਦਾ ਤੁਸੀਂ ਕਹਿ ਰਹੇ ਹੋ ਵੀ 6 ਮਹੀਨੇ ਤੱਕ ਦਾ ਵੀ ਟਾਈਮ ਜਿਵੇਂ ਫॉर ਐਗਜ਼ਾਮਪਲ ਲੱਗ ਸਕਦਾ 3 ਮਹੀਨੇ ਇੱਕ ਮੈਸੇਜ ਆਇਆ ਕਹਿੰਦੇ ਕਿ ਮੈਂ ਆਪਣੇ ਇਨ-ਲॉज ਦਾ ਸੁਪਰ ਵੀਜ਼ਾ ਅਪਲਾਈ ਕੀਤਾ ਤੇ ਕਹਿੰਦੇ they got it in 12 days congratulations and my father got it in 7 days ਕਹਿੰਦੇ just applied like 15 days ago
15 ਦਿਨਾਂ 'ਚ ਸਾਰਾ ਕੁਝ ਡਨ ਸੋ ਇੰਨੇ ਤੇਜ਼ ਵੀ ਹੈਗੇ ਆ Definitely. Look, ਹਰ ਬੰਦੇ ਦਾ file ਅਲੱਗ-ਅਲੱਗ, like every file is on its own facts, right? So ਅਸੀਂ spousal cases ਬਹੁਤ ਵਾਰ ਕਰਦੇ ਨੇ and ਸਾਨੂੰ ਇੱਕ ਵਾਰੀ 3 ਮਹੀਨੇ ਵਿੱਚ ਸਾਰੇ ਗੱਲ ਖਤਮ ਹੋਏ ਸੀ, ਦੂਜੇ file ਵਿੱਚ 3 ਸਾਲ ਲੱਗ ਰਹੇ ਨੇ। ਇੱਕ ਹੋਰ ਹੈ ਕਹਿੰਦੇ ਕਿ ਮੇਰੇ ਮਮ ਡੈਡ ਦਾ ਵਿਜ਼ਿਟਰ ਵੀਜ਼ਾ ਲਾਇਆ ਸੀਗਾ ਕਹਿੰਦੇ ਮਮ ਦੇ ਬਾਇਓਮੈਟ੍ਰਿਕਸ 2019 ਤੋਂ ਐਗਜ਼ਿਸਟ ਕਰਦੇ ਬਟ ਸ਼ੀ ਨੈਵਰ ਗੇਵ ਹਰ ਬਾਇਓਮੈਟ੍ਰਿਕਸ ਇਨ 2019 ਹਾਊ ਕੈਨ ਵੀ ਗੈਟ ਇਟ ਫਿਕਸਡ ਯਾ ਮਤਲਬ ਉਹਨਾਂ ਦੇ ਰੈਕੋਰਡ ਦੇ ਵਿੱਚ ਇਹ ਗੱਲ ਹੈਗੀ ਕਿ 2019 ਵਿੱਚ ਕੋਈ ਬਾਇਓਮੈਟ੍ਰਿਕਸ yes like but she didn't actually go yeah I think ਜੇ ਸਾਡੇ ਆਫਿਸ ਵਿੱਚ ਇਹ ਗੱਲ ਹੋਏ then I think ਅਸੀਂ ਕੋਈ MP office through ਇਹ ਗੱਲ clear ਕਰਨ ਦੀ ਕੋਸ਼ਿਸ਼ ਕਰਾਂਗੇ so maybe going to your MP office to clear this and understand ਕਿ ਕੀ ਹੋਇਆ ਕਿਉਂ ਹੋਇਆ Yeah. Right, especially if ਤੁਸੀਂ ਮਤਲਬ 100% confident ਹੈਗੇ ਕਿ ਉਹ ਤਾਂ ਕਹਿੰਦੇ ਵੀ 2019 ਤੋਂ ਕਹਿੰਦੇ ਐਗਜ਼ਿਸਟ ਕਰਦੇ ਪਏ ਪਰ ਆਪਾਂ ਕਦੀ ਦਿੱਤੇ ਨਹੀਂ it's not like you know immigration ਵੀ ਉਹ ਗਲਤੀਆਂ ਕਰਦੇ ਨੇ so ਇਹ ਹੋ ਸਕਦਾ ਕਿ ਸ਼ਾਇਦ ਕੋਈ ਗਲਤੀ ਹੋਇਆ ਸੀ ਜਾਂ okay it's not you know it's not impossible ਸੋ ਉਹ ਕਹਿੰਦੇ ਵੀ if I want to get it fixed then obviously ਉਹ ਤੁਹਾਡੇ ਆਫਿਸ ਨੂੰ ਕੰਟੈਕਟ ਕਰ ਲੈ You can definitely call us but ਅਸੀਂ you know what we would do is we'd contact an MP's office and ਉੱਥੇ ਅਸੀਂ ਇਹ ਗੱਲ ਸ਼ੁਰੂ ਕਰਾਂਗੇ ਫਿਰ ਬਾਅਦ ਚ ਦੇਖਾਂਗੇ ਕਿ ਹੁਣ strategy ਕੀ ਬਣੂਗੀ what's the next step right ਥੋੜਾ ਜਿਹਾ ਹੋਰ clarification ਮਿਲਣਾ ਚਾਹੀਦਾ ਜਾਂ ਤੁਸੀਂ access to information request ਕਰ ਸਕਦੇ ਨੇ GCMS notes ਜੋ ਵੀ ਹੈ history ਤੁਸੀਂ ਨਿਕਾਲ ਸਕਦੇ ਨੇ ਦੇਖ ਸਕਦੇ ਹੋ ਉਹਦੇ ਵਿੱਚ ਕੀ ਲਿਖਿਆ ਜੋਬਨ ਜੀ ਕਹਿੰਦੇ ਆ ਕਿ I am having a work permit in Canada ਕਹਿੰਦੇ wife got open spouse work permit only before 10 days of receiving the visa she delivered our baby in UAE so my 2 months old baby's visitor visa from India was refused on basic reasons not justified of purpose of visit and will not return after stay ਕਹਿੰਦੇ ਵੀ ਇਹਦੇ ਚ ਹੁਣ ਕੀ ਕਰੀਏ ਅਸੀਂ Yeah, that's really dumb look ਮੇਰਾ suggestion ਇਹ ਹੈਗੀ ਹੁਣ ਮੈਨੂੰ ਪਤਾ ਨਹੀਂ refusal ਕਦੋਂ ਮਿਲਿਆ ਸੀ ਪਰ ਸ਼ਾਇਦ reconsideration ਦਾ ਫਾਇਦਾ ਤੁਸੀਂ ਉਠਾਉਣਾ ਚਾਹੀਦਾ okay so ਇੱਕ ਪਾਸੇ ਤੁਸੀਂ ਇੱਕ reconsideration application ਲਗਾ ਸਕਦੇ ਨੇ ਉਹਦੇ ਵਿੱਚ ਤੁਸੀਂ explore ਕਰਾਂਗੇ ਮਤਲਬ explain ਕਰਾਂਗੇ ਦੇਖੋ you know this is the situation ਦੂਜੇ ਪਾਸੇ definitely ਅਸੀਂ again ਸ਼ਾਇਦ MP office through ਇਹ request ਪਾਵਾਂਗੇ ਕਿ ਤੁਸੀਂ officer ਦੇ ਨਾਲ ਮਤਲਬ again with the reconsideration ਤੁਸੀਂ officer ਦੇ ਨਾਲ ਇਹ ਕੋਈ ਗੱਲ ਕਰੋ ਜਾਂ explain ਕਰੋ ਕਿ this is not a practical decision it makes no sense okay right ਨਵਾਂ application ਵੀ ਲਗਾ ਸਕਦੇ ਹਾਂ of course and ਸ਼ਾਇਦ ਉਹ ਵੀ ਕਰਨਾ ਚਾਹੀਦਾ where you can properly explore all the issues ਰੋਬਿਨ ਜੀ ਪੁੱਛਦੇ ਕਹਿੰਦੇ ਕਿ ਮੇਰੇ ਮਮ ਇੰਡੀਆ ਦੇ ਵਿੱਚ ਇਕੱਲੇ ਨੇ she has a super visa and I applied her name on last name lottery system but no luck yet can I apply her PR on humanitarian ground I don't know ਤੁਸੀਂ ਆਫਿਸ ਆਕਰ ਇਹ you know ਸਾਡੇ ਨਾਲ ਗੱਲ ਕਰੋ we can explore but main point ਇਹ ਹੈਗੇ ਕਿ ਜੇ ਤੁਸੀਂ ਏਜੰਸੀ ਲਗਾਉਣਾ ਚਾਹੁੰਦੇ ਨੇ ਜੋ applicant ਹੈਗੇ ਮਤਲਬ ਤੁਹਾਡੇ parents ਇੱਥੇ ਕੈਨੇਡਾ ਵਿੱਚ ਹੋਣਾ ਚਾਹੀਦਾ and ਇੱਥੇ ਮਤਲਬ not just being here present ਪਰ ਇਹ ਵੀ ਤਿਆਰੀ ਕਰਨਾ ਕਿ ਇੱਥੇ ਸ਼ਾਇਦ 2 ਸਾਲ 3 ਸਾਲ ਦਾ ਟਾਈਮ ਵੀ ਲਗਾਉਣਾ ਪਊਗਾ right while the application is processing but I suggest ਤੁਸੀਂ ਸਾਡੇ you know office ਨੂੰ phone ਕਰੋ set up a consultation ਅਸੀਂ ਗੱਲ ਕਰ ਲਾਂਗੇ ਨੰਬਰ ਵੀ ਦੱਸ ਦਿਓ yeah absolutely ਸਾਡੇ ਜੇ ਤੁਸੀਂ office ਸ਼ੋਰੀ law ਕਦੋਂ phone ਕਰਨਾ immigration ਮਾਮਲੇ ਦੀ criminal ਮਾਮਲੇ ਦੀ ਜਾਂ ਕੋਈ real estate corporate law ਮਾਮਲਿਆਂ ਦੀ ਤੁਸੀਂ ਸਾਨੂੰ office line ਤੇ phone ਕਰ ਸਕਦੇ ਨੇ ਉਹਦਾ ਨੰਬਰ ਹੈਗਾ 403 216 1199 so that's 403-216-1199 ਨਾਲ ਅਸੀਂ ਹਰ social media platform ਦੇ ਵਿੱਚ ਤੁਸੀਂ ਸ਼ੋਰੀ law search ਕਰ ਸਕਦੇ ਨੇ and you will find us ਤੇ ਇੱਕ ਹੋਰ ਕੁਐਸਚਨ ਹੈ ਕਿ ਵਿਜ਼ਿਟਰ ਵੀਜ਼ਾ ਦੇ ਵਿੱਚ ਇਹੀ ਕਿਉਂ ਕੰਸੀਡਰ ਕੀਤਾ ਜਾਂਦਾ ਕਿ ਟਾਈਜ਼ ਇਨ ਇੰਡੀਆ ਦਾ ਇਸ਼ੂ ਹੀ ਕਿਉਂ ਆਉਂਦਾ ਈਵਨ ਦੇ ਪੇਰੈਂਟਸ ਬੈਕ ਹੋਮ ਐਂਡ ਕਿਡਸ ਐਜ਼ ਵੈਲ Well, I mean, ultimately, jo visitor visas, study permits, work permits, ਇਹ temporary applications ਹੁੰਦੇ ਨੇ so ਮਤਲਬ ਹੈਗੇ ਕਿ ਜੇ ਤੁਸੀਂ ਸਰਕਾਰ ਨੂੰ ਕਹਿ ਰਹੇ ਕਿ ਇਹ ਮੇਰਾ ਮਤਲਬ reason ਹੈ ਕਿ ਮੈਂ ਇੱਥੇ ਕੈਨੇਡਾ ਆਉਣਾ ਚਾਹੁੰਦਾ ਕਿਉਂਕਿ ਮੈਂ visit ਕਰਨ ਨੂੰ ਆ ਰਿਹਾ then ਉਹ for sure ਦੇਖਾਂਗੇ ਕਿ ਜੇ ਤੁਸੀਂ ਇੱਥੇ ਕਹਿ ਰਹੇ ਨੇ ਕਿ ਤੁਸੀਂ ਇੱਥੇ visit ਕਰਨ ਨੂੰ ਆ ਰਹੇ ਨੇ ਕਿ ਤੁਹਾਡਾ ਹੁਣ ਕੀ motivation ਹੈਗੀ ਹੈ ਕਿ ਤੁਸੀਂ ਇੱਥੇ actually visit ਕਰਕੇ ਵਾਪਸ ਜਾਵਾਂਗੇ ਡਰ ਇਹ ਹੈਗੇ ਕਿ ਤੁਸੀਂ ਇੱਥੇ ਆ ਕੇ ਸ਼ਾਇਦ ਤੁਸੀਂ underground ਜਾਵਾਂਗੇ ਜਾਂ ਕੋਈ illegal ਕੰਮ ਕਰਾਂਗੇ it's just a security question right so establishment is really important ਹਰ file ਦੀ
ਤੇ ਇੱਕ ਕੁਐਸਚਨ ਉਹ ਕਹਿੰਦੇ ਮੈਂ ਰੈਫਿਊਜੀ ਆਇਆ ਸੀਗਾ ਪਰ ਮੈਨੂੰ 10 ਮਹੀਨੇ ਹੋ ਗਏ PR ਅਪਲਾਈ ਕੀਤੀ ਨੂੰ, ਅਜੇ ਤੱਕ ਕੋਈ ਰਿਸਪੌਂਸ ਨਹੀਂ ਆਇਆ, ਕੀ ਕਰ ਸਕਦੇ ਆ ਕਹਿੰਦੇ? Oh yeah, like but refugee file ਜੇ ਤੁਸੀਂ ਜਿੱਤ ਗਏ ਤੁਸੀਂ PR ਦਾ ਹੁਣ ਤੁਸੀਂ ਕਹਿੰਦੇ ਕਿ ਤੁਸੀਂ ਜਿੱਤ ਕਰ after winning ਹੁਣ ਤੁਸੀਂ PR ਦਾ ਫਾਈਲ ਆਇਆ ਸੀ, ਇਹ ਜੋ PR files ਹੁੰਦੇ ਨੇ normally 2 ਸਾਲ ਦਾ ਟਾਈਮ ਲੱਗਦੇ ਨੇ, so it's normal ਕਿ ਇੰਨਾ ਟਾਈਮ ਲੱਗ ਰਿਹਾ ਤੁਹਾਡੇ ਫਾਈਲ ਦੇ ਵਿੱਚ। ਤੇ ਇੱਕ ਕੁਐਸਚਨ ਹੈ ਕਹਿੰਦੇ ਕਿ ਜੇ ਕਿਸੇ ਦਾ 5 year ਵਿਜ਼ਿਟਰ ਵੀਜ਼ਾ ਕੈਨੇਡਾ ਬੈਨ ਲੱਗਾ ਸੀ ਐਂਡ ਨਾਓ 5 years are over, is it okay to reapply for the visitor visa or have to wait for some time? No, yes, ਤੁਸੀਂ ਲਾ ਸਕਦੇ ਨੇ, ਲਾ ਸਕਦੇ ਜੇ 5 ਸਾਲ ਖਤਮ ਹੋ ਗਏ। ਠੀਕ ਹੈ। ਤੇ ਹਰਪ੍ਰੀਤ ਜੀ ਕਹਿੰਦੇ ਆ ਕਿ PGP 2022 ਦੇ ਰਿਲੇਟਡ ਕੁਐਸਚਨ ਆ, ਕਹਿੰਦੇ I got a PR portal confirmation email but they did not send me the portal ID and password. I emailed them 4 times but they didn't responded. It's been 1 month. ਤੁਸੀਂ web form ਭੇਜੋ, ਜੇ ਤੁਸੀਂ ਹਜੇ ਤੱਕ ਭੇਜਿਆ ਨਹੀਂ, try that first. ਫਿਰ ਤੁਸੀਂ MP office through again. The MP is a very nice solution at a time ਕਿ ਤੁਸੀਂ specifically ਜਾਣਦੇ ਨੇ ਕਿ issue ਕੀ ਹੈਗੀ ਆ, right? and ਸ਼ਾਇਦ ਉਹਦੇ ਨਾਲ ਤੁਸੀਂ ਥੋੜਾ ਜਿਹਾ ਇੱਕ ਮਦਦ ਤੁਸੀਂ ਉਠਾ ਸਕਦੇ ਨੇ। ਤੇ ਇੱਕ ਕੁਐਸਚਨ ਹੋਰ ਆ, ਕਹਿੰਦੇ ਕਿ ਟਾਈਮਲਾਈਨ ਫॉर ਵਿਜ਼ਿਟਰ ਵੀਜ਼ਾ ਟੂ USA ਫॉर ਕੈਨੇਡਾ PR, ਇਹਦਾ ਕੀ ਹੈ, ਕੋਈ ਆਈਡੀਆ? Timeline for visitors visa right to USA to the USA for Canada PR from Canada PR ਵੀ ਮਤਲਬ ਮੇਰੇ ਖਿਆਲ I guess ਕਿ ਤੁਸੀਂ ਕਹਿੰਦੇ ਕਿ ਹੁਣ ਤੁਸੀਂ ਸਿਟੀਜ਼ਨ ਨਹੀਂ ਹੈਗੇ ਨੇ, so you're PR ਤੇ ਫਿਰ USA ਦਾ ਵੀਜ਼ਾ ਲੈਣਾ ਕਿੰਨਾ ਕੁ ਟਾਈਮ ਲੱਗੂਗਾ? ਉਹ ਤਾਂ ਤੁਸੀਂ ਆਨਲਾਈਨ ਦੇਖਣਾ ਪਊਗਾ। ਮੇਰੇ ਖਿਆਲ ਸਾਲਾਂ ਬੱਧੀ ਆ ਉਹਦਾ ਵੇਟ ਟਾਈਮ ਇਹ ਵਾਲਾ possibly। ਮੈਂ ਸਮਝਿਆ ਕਿ ਇੰਟਰਵਿਊ ਦਾ ਟਾਈਮ ਵੀ ਮਤਲਬ ਬਹੁਤ ਮੁਸ਼ਕਿਲ ਹੈ ਗਿਆ, ਰਾਈਟ? ਇਦਾਂ ਹੀ ਆ, 1.5-2 ਸਾਲ ਦਾ ਟਾਈਮ ਆ ਰਿਹਾ, ਸਾਡਾ ਟਾਈਮ ਵੀ ਖਤਮ ਹੋ ਗਿਆ। ਤੇ ਕਲੋਜ਼ਿੰਗ 'ਚ ਕੀ ਕਹੋਗੇ? ਇਨ ਕਲੋਜ਼ਿੰਗ ਅਸੀਂ ਬਸ ਇਹ ਕਹਾਂਗੇ ਕਿ ਅੱਜ ਕੱਲ੍ਹ ਅਸੀਂ ਦੇਖ ਰਹੇ ਕਿ ਕਾਫੀ ਰਿਫਿਊਜ਼ਲਸ ਡੈਫੀਨਿਟਲੀ ਆ ਰਹੇ ਨੇ, ਐਂਡ ਸਾਡੇ ਆਫਿਸ ਵਿੱਚ I don't know why but ਪਿਛਲੇ 2-3 ਹਫ਼ਤੇ ਦੇ ਵਿੱਚ ਕਾਫੀ ਸਪਾਊਸਲ ਸਪਾਂਸਰਸ਼ਿਪ ਰਿਫਿਊਜ਼ਲਸ ਐਂਡ ਜੋ ਬੰਦੇ ਓਵਰਸੀਜ਼ ਹੁਣ ਫਸ ਗਏ ਪਰਮਾਨੈਂਟ ਰੈਜ਼ੀਡੈਂਸੀ ਆਬਲੀਗੇਸ਼ਨ, ਉਹ ਅਸੀਂ ਕਹਿੰਦੇ ਨੇ ਰਿਫਿਊਜ਼ਲਸ ਆ ਰਹੇ ਨੇ। ਜੇ ਤੁਹਾਨੂੰ I guess ਇਹ ਰਿਫਿਊਜ਼ਲ ਵੀ ਮਿਲ ਰਹੇ ਨੇ, sometimes you can resolve them without a hearing। ਕਾਫੀ ਮੈਨੂੰ ਲੱਗ ਰਿਹਾ ਕੰਫਿਊਜ਼ਨ ਵੀ ਹੈਗੇ ਕਮਿਊਨਿਟੀ ਦੇ ਵਿੱਚ ਕਿ ਇਹ ਛੇਤੀ ਗੱਲ ਕਿੱਦਾਂ ਖਤਮ ਕਰ ਸਕਦੇ। ਸੋ you know be mindful ਜੇ ਤੁਹਾਡੇ ਜਾਂ ਤੁਹਾਡੇ ਫੈਮਿਲੀ ਕੋ ਇਹ ਸਿਚੁਏਸ਼ਨ ਦੇ ਵਿੱਚ ਹੈਗੇ ਨੇ। but outside of that again office ਤੁਸੀਂ ਕਦੋਂ ਵੀ ਫੋਨ ਕਰ ਸਕਦੇ ਨੇ। 4032161199 403-216-1199 ਸ਼ੋਰੀ ਲਾਅ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਵੀ ਹੈਗਾ। ਥੈਂਕ ਯੂ ਜੀ। ਠੀਕ ਹੈ ਜਤਨ ਜੀ, ਬਹੁਤ ਬਹੁਤ ਸ਼ੁਕਰੀਆ ਸਰ, ਥੈਂਕ ਯੂ ਸੋ ਮਚ। ਐਵਰੀ ਟਾਈਮ, ਨੋ ਪ੍ਰੋਬਲਮ।